मुख्यमंत्री भगवंत मान के दावों की अज पोल खोलांगे। मुख्यमंत्री भगवंत मान अते सरकार जिहड़ी है वड्डे वड्डे दावे तो करती है, पर वह दावे जिहड़े आ खोखले साबित हो जाते हैं जदों गल्लां विचों कुछ होर ही निकल आउंदियां। हुण तुहानूं दस्सांगे कि सूबा अपना जिहड़ा वह करजे की मार हेठ किवें ते किन्ना है। सब तो ज़्यादा जिहड़े जी डी पी के मुकाबले करजा पंजाब के उपर है और किवें पंजाब इहदे विच धसदा जा रहा और पंजाब का पैसा किवें किवें कित्थे जा रहा, बहुत अहम जानकारी है ये। जिथे मुख्यमंत्री कहिंदे आ कि साडा सूबा बड़ा वधिया हो गया, साडी आमदन बहुत हो गई है, वह आमदन आ कित्थों हो रही है ते जा कित्थे रही है और करजा किवें चढ़ रहा और किवें नको नक असी डुब रहे हां करजे दे विच, वह असलीयत इस प्रोग्राम दे विच दस्सांगे। उधर दूजे पासे नवी सिक्ख्या क्रांति की गल करदे आ, एक पासे फ्री सिक्ख्या की गल करदे आ ते दूजे पासे हुण जिहड़े सर्टिफिकेट बच्चों मिलने होंगे उन्होंने उपर भी फीस ला दी है, वह की खबर है, वह भी बड़ी अहम है। तो उधर नजायज माइनिंग के उपर, गैर कानूनी माइनिंग के उपर भी हाई कोर्ट ने हुण फटकार लगा दी है पंजाब सरकार को, कहिंदे जे नहीं रुकदी तो फिर मामला सीबीआई नूं दे दिए। यह भी जिहड़ी जानकारी सामने आ रही है, इस पूरे मामले पर गलबात करांगे। गलबात करन लई मेरे नाल मौजूद ने डॉक्टर हरविंदर सिंह पट्टी साहब, सारियां खबरां ते विस्तारपूर्वक चर्चा करांगे। सर स्वागत है प्रोग्राम विच तुहाडा। शुक्रिया सुखविंदर जी, सत श्री अकाल, श्रोतियां नूं वी प्यार भरी सत श्री अकाल। सत श्री अकाल सर। सर शुरुआत जिहड़ी है ना आपां करजे वाली खबर तों ही करदे आ। मुख्यमंत्री भगवंत मान जिहड़े आ ओह बड़े वड्डे वड्डे दावे करदे आ, कहिंदे कि बिजली भी असीं फ्री कर दित्ती है, करजा भी असीं जिहड़ा ओह पंजाब दा लाई जांदे आ, तो कहिंदे कि हज़ार हज़ार रुपया भी दे देना है, तो बिजली जिहड़ियां बसां दा किराया माफ़ वो भी सारा कुछ जिहड़ी गिणी जांदे आ, कहिंदे कि कमी किसे गल दी है नहीं। पर जे गल करिए किसानां नूं पैसे नहीं दे हुंदे, बीबियां नूं पैसे नहीं दे हुंदे, होर पंजाब दे कई थाईं पैसे नहीं दे हुंदे, पर जहाजां ते झूटियां लई पैसे हैगे आ, एडवरटाइजमेंट लई पैसे हैगे आ, हुण इह पैसा आ कित्थों रिहा, की कर्ज चुक रिहा? कहिंदे कि हुण बैंक ऑफ बड़ौदा ने एक रिपोर्ट जारी की है जिहदे विच डॉक्टर साहब 15 सूबियां दा जिहड़ा उन्होंने जारी किया, जिन्हां दी सब तो वध जिहड़ा करजा जिन्हां दे उपर जी डी पी दे मुकाबले, भारत दे 15 सूबियां दा नाम जारी किया, लिस्ट जारी की है जिन्हां दे उपर जी डी पी दे मुकाबले सब तो वध करजा है, और उन्हां 15 दे विचों पंजाब जिहड़ा पहले नंबर ते आ 47% जिहड़ा उहदे ते जी डी पी दे मुकाबले सर करजा हैगा। मैं एक वारी दस दवां फिर आपां अगे शुरुआत करदे हां। पंजाब पहले नंबर पर आ जी डी पी के मुकाबले 47% कहिंदे कब्जा, इस रिपोर्ट की मनीए तो करजा, तो बिहार जिहड़ा 38% जी डी पी के मुकाबले उहदे ते करजा, वो अपने नाल वड्डी भी बहुत ज़्यादा है जबकि फिर भी अपने नाल घट उहनां ते करजा हैगा। राजस्थान ते 37%, पछम बंगाल ते भी 37%, केरल ते भी 37%, आंध्र प्रदेश ते भी 37%, उत्तर प्रदेश ते भी जिहड़ा वो 37%, उत्तर प्रदेश का जिहड़ा सारे नाल वड्डा तकरीबन, मध्य प्रदेश से भी 30%, उत्तर प्रदेश से 32%, हरियाणा से 26%, झारखंड 26%, तमिलनाडु 25.5%, तेलंगाना 24%, छत्तीसगढ़ 24%, महाराष्ट्र 18%, गुजरात 15%, यानी पंजाब सब तो उत्ते है जी डी पी के मुकाबले करजे दे विच, ते जिहड़ा बहुत वड्डा हिस्सा जिहड़ा पंजाब की कमाई का 22.2% जिहड़ा वह ब्याज दे विच ही जा रही है कहिंदे कमाई, तो किवें देखदे हो भगवंत मान एक पासे दावे तो वड्डे वड्डे करी जांदे आ पर दूजे पासे पंजाब जिहड़ा वह डुब्बी जा रहा दिनों दिन करजे दे विच और खर्चे भी यह खुले करी जांदे आ, जहाज ते भी एडवरटाइजमेंट ते भी। देखो सुखविंदर जी, गल है कि आर बी आई की जिहड़ी लिमिट है उहदे च उन्होंने कहा है कि 20% तक एक्सेप्टेबल हो सकता हुंदा है जी डी पी तो, जे 20% तक भी चलो होवे वैसे तो वह भी गलत है। उहदे च सिर्फ दो ही स्टेटा आ रही ने, महाराष्ट्र गुजरात ते इक शायद उड़ीसा है। मतलब देखो ये है कि उदा की गल है ये कि जिस तरीके दे नाल जिन्नी साडी चादर है असीं तो दुगने चौगने पैर पसारे हुए ने। साढ़े इत्थे एक हुंदे सी बहुत अच्छे विद्वान, उह कहिंदे हुंदे सी वी साडी हालत उह है जिवें कोई बंदा अपना लहू पी के जिउ रिहा होवे। ये स्टेट साडी सेल्फ डिस्ट्रक्टिव मोड दे विच गई हुई है क्योंकि नॉन प्रोडक्टिव खर्चे बहुत हो रहे ने। पहला चलो पिछले समय च होए चलो ट्रबल सीगी, सिक्योरिटीज दे उपर खर्चे होए, करजा चढ़ गया, और हुण हालत यह है कि वह करजे की वजह दे नाल ये सरकार आई सीगी क्योंकि पहलियां सरकारां ने करजे लै लै के बहुत सारा गलत खर्चा करिया, उस प्लैंक दे उपर यह जित के आए। तो इन्हां ने पिछले साल ही जिहड़ा करजा है पहला 3 लाख करोड़ कहिंदे सी किन्ना ही वधाता, और रेशो पहला नालों कितने ज़्यादा वध गई है, नॉन स्पेंडिंग खर्चे पहला नालों ज्यादा हो रहे हैं अज की डेट के
22% ਸਾਡਾ ਜਿਹੜੀ ਇਨਕਮ ਹੈ ਉਹ ਮਤਲਬ ਜੀਡੀਪੀ ਦਾ ਹਿੱਸਾ ਉਹ ਸਿਰਫ ਵਿਆਜ 'ਚ ਆ ਰਿਹਾ ਹੈ। ਅਸੀਂ ਕੋਈ ਕਰਜ਼ਾ ਲੈ ਕੇ ਇਹ ਨਹੀਂ ਕਰ ਰਹੇ ਵੀ ਅਸੀਂ ਨਵੇਂ ਮੈਡੀਕਲ ਕਾਲਜ ਜਿਹੜੇ ਖੋਲ੍ਹਣੇ ਨੇ ਜੀ ਫਲਾਣਾ ਜੀ ਟਿਮਕਾ। ਕੱਲ੍ਹ ਕੇਜਰੀਵਾਲ ਸਾਹਿਬ ਉੱਥੇ ਦੰਗੇ ਜੇ ਮਾਰ ਰਹੇ ਸੀ ਵੀ ਇਤਨੇ ਕਰੋੜ ਕੇ ਬੈਂਚ ਖਰੀਦ ਲਈਏ, ਕਹਾਂ ਸੇ ਜੇ ਪੈਸਾ ਆ ਗਿਆ। ਖੁਦ ਵੀ ਹੈਰਾਨ ਹੋ ਰਿਹਾ ਸੀ ਉਹ, ਕਿਉਂਕਿ ਪੈਸਾ ਤਾਂ ਕੋਈ ਆਇਆ ਹੀ ਨਹੀਂ ਸੀ। ਇਸ ਕਰਕੇ ਉਹ ਐਵੇਂ ਨਟੰਕੀ ਕਰਕੇ ਦਿਖਾ ਰਹੇ ਸੀਗੇ ਕਿ ਜੇ ਤੁਹਾਡਾ 47% ਤੁਹਾਡੀ ਮਤਲਬ ਵੱਧ ਤੁਹਾਡਾ ਵਿਆਜ ਹੈ ਤੁਹਾਡੇ ਉੱਪਰ ਤੁਹਾਡੀ ਇਨਕਮ ਦੇ ਨਾਲੋਂ ਜਾਂ ਜੀਡੀਪੀ ਦੇ ਨਾਲੋਂ ਕਹੋ, ਮਤਲਬ ਤੁਸੀਂ ਦੇਖੋ 22% ਤੁਸੀਂ ਮਤਲਬ ਵਿਆਜ ਦੇ ਵਿੱਚ ਦੇ ਰਹੇ ਹੋ। ਸਟੇਟ ਤਾਂ ਉਜੜੀ ਹੋਈ ਹੈ ਪ੍ਰੈਕਟੀਕਲੀ। ਅੱਛਾ ਫਿਰ ਤੁਸੀਂ ਐਡੇ ਐਡੀਆਂ ਸਿਕਿਉਰਿਟੀ ਦੇ ਅਮਲੇ, ਇੰਨਾ ਤੁਸੀਂ ਤੇਲ ਖਰਚਦੇ ਹੋ, ਮਤਲਬ ਇੱਕ ਮਾੜਾ ਜਿਹਾ ਨਾ ਉਹ ਸਕੂਲ ਨੂੰ ਕਲੀ ਕਰਕੇ ਤੁਸੀਂ ਜੇ ਸਾਰਾ ਉਹਦਾ ਖਰਚਾ ਕੱਢੋ ਨਾ ਕਿ ਟੋਟਲ ਬੱਸਾਂ ਦਾ ਤੇਲ ਪਾ ਕੇ ਮੁਲਾਜ਼ਮਾਂ ਦੇ ਜਿਹੜੇ ਡਿਊਟੀਆਂ ਤੇ ਲਾਏ ਉਹਨਾਂ ਦਾ ਖਰਚਾ ਪਾ ਕੇ, ਉਹ ਕਰੋੜਾਂ ਦਾ ਖਰਚਾ ਹੈ। ਇਸ ਗੱਲ ਦੇ ਲਈ ਕਿ ਅਸੀਂ ਆਪਣੀ ਉੱਥੇ ਸ਼ਕਲ ਦਿਖਾਉਣੀ ਚਾਹੁੰਦੇ ਸੀਗੇ ਉਹਦੇ ਉੱਪਰ ਖੜੇ ਹੋ ਕੇ ਕਿ ਜੇ ਅਸੀਂ ਐਮੀਨੈਂਸ ਕ੍ਰੀਏਟ ਕਰਦੀ ਹੈ। ਸੋ ਇਹ ਤਾਂ ਬਿਲਕੁਲ ਘਰ ਫੂਕ ਤਮਾਸ਼ਾ ਦੇਖਣ ਵਾਲੀ ਗੱਲ ਹੋ ਰਹੀ ਹੈ ਕਿ ਮਤਲਬ ਕੱਖ ਪੱਲੇ ਨਹੀਂ ਤੁਹਾਡੇ ਹੈ, ਤੁਸੀਂ ਮਤਲਬ ਕੋਈ ਪਲੈਨਿੰਗ ਨਹੀਂ। ਪਹਿਲਾਂ ਕਹਿੰਦੇ ਸੀ ਜੀ ਅਸੀਂ ਮਾਈਨਿੰਗ ਚੋਂ ਇੰਨਾ ਕਮਾ ਲਾਂਗੇ, ਫਲਾਣੇ ਚੋਂ ਇੰਨਾ ਆਜੂਗਾ, ਟਿੰਕੇ ਥੋਂ ਤੋਂ ਇੰਨਾ, ਕਿੱਥੋਂ ਆਇਆ ਜੀ ਉਹ ਪੈਸਾ। ਪਰ ਲਿਟਰਲੀ ਹਾਲਤ ਇਹ ਹੈ ਵੀ ਤਰਾਹੀ ਤਰਾਹੀ ਹੋਈ ਪਈ ਹੈ। ਔਰ ਨੋਨ ਗਵਰਨੈਂਸ ਦੀ ਪੋਜੀਸ਼ਨ ਇਹ ਹੈ ਵੀ ਜਿਹੜਾ ਸੈਂਟਰ ਨੇ ਪੈਸਾ ਦਿੱਤਾ ਹੈ ਉਹ ਵੀ ਨਹੀਂ ਵੰਡਿਆ ਜਾ ਰਿਹਾ। ਜਿਹੜਾ ਹੜ੍ਹ ਪੀੜਤਾਂ ਦੇ ਲਈ ਮੁਆਵਜ਼ਾ ਸੈਂਟਰ ਤੋਂ ਆਇਆ ਉਹ ਨਹੀਂ ਵੰਡਿਆ ਜਾ ਰਿਹਾ ਨਾ। ਸੋ ਬੜੀ ਅਜੀਬੋ ਗਰੀਬ ਕਿਸਮ ਦੇ ਹਾਲਾਤ 'ਚ ਅਸੀਂ ਰਹਿ ਰਹੇ ਹਾਂ। ਔਰ ਕਿੰਨੇ ਫਰਾਟੇ, ਕਿੰਨੇ ਦਮਗਜ਼ੇ ਮਾਰ ਰਹੇ ਨੇ ਸੁਣ ਕੇ ਕਈ ਵਾਰ ਨਾ ਮਤਲਬ ਤੁਹਾਨੂੰ ਮਤਲਬ ਹਾਸਾ ਵੀ ਆਉਂਦਾ, ਦੁੱਖ ਵੀ ਲੱਗਦਾ ਹੈ ਕਿ ਮੇਰੀ ਪੰਜਾਬ ਦੇ ਕੁਝ ਪ੍ਰਸਿੱਧ ਅਰਥ ਸ਼ਾਸਤਰੀ ਜਿਹੜੇ ਆ ਉਹਨਾਂ ਨਾਲ ਗੱਲਬਾਤ ਜਿਹੜੀ ਆ ਹੁੰਦੀ ਰਹਿੰਦੀ ਔਰ ਮੈਂ ਇੰਟਰਵਿਊਜ਼ ਵੀ ਪਿਛਲੇ ਦਿਨੀ ਉਹਨਾਂ ਦੀਆਂ ਕੀਤੀਆਂ ਨੇ। ਉਹ ਕਹਿੰਦੇ ਕਿ ਭਾਈ ਜਿਹੜੀ 70 ਸਾਲ ਗੱਲ ਕਰਦੀ ਆ ਆਮ ਆਦਮੀ ਪਾਰਟੀ, ਜਿੰਨਾ ਕਹਿੰਦੇ ਪਿਛਲੀਆਂ ਸਰਕਾਰਾਂ ਨੇ ਅੱਜ ਤੱਕ ਜਿੰਨੇ ਸਾਲਾਂ ਤੋਂ ਵੀ ਲੈ ਕੇ 70 ਕਹਿੰਦੇ ਆ, ਕਿਤੇ 75 ਕਹਿੰਦੇ ਆ, ਕਿਤੇ ਘੱਟ ਕਹਿੰਦੇ, ਕਿਤੇ ਵੱਧ ਕਹਿੰਦੇ ਆ, ਉਹ ਹੁਣ ਤੱਕ ਜਿੰਨਾ ਕਰਜ਼ਾ ਪੰਜਾਬ ਦੇ ਸਰ ਸੀਗਾ ਇਹਨਾਂ ਦੇ ਆਉਣ ਤੋਂ ਪਹਿਲਾਂ, ਕਹਿੰਦੇ ਕਿ ਜਿੰਨੇ ਮਰਜ਼ੀ ਸਾਲ ਲਾ ਲਓ ਤੁਸੀਂ, ਜਿੰਨਾ ਕਰਜ਼ਾ ਇਹਨਾਂ ਦੇ ਪੰਜਾਬ ਦੇ ਸਿਰ 'ਤੇ ਸੀਗਾ ਪਿਛਲੇ ਸਾਲਾਂ ਦਾ 70 ਸਾਲਾਂ ਦਾ, ਉਹ ਹੁਣ ਤੱਕ ਇਹਨਾਂ ਨੇ 5 ਸਾਲਾਂ 'ਤੇ ਉਹਦਾ ਦੁੱਗਣਾ ਕਰ ਦੇਣਾ। ਭਾਵ ਕਿ ਪਿਛਲੇ 70 ਸਾਲਾਂ ਤੋਂ ਜੇ ਕਰਜ਼ਾ 2.5 ਲੱਖ ਸੀ ਤਾਂ ਇਹ ਕਹਿੰਦੇ ਹੁਣ 5 ਲੱਖ ਕਰਕੇ ਜਾਣਗੇ, ਇਹ 5 ਸਾਲਾਂ 'ਚ ਇਹਨਾਂ ਨੇ ਕੰਮ ਚੱਕ ਦੇਣਾ। ਨਹੀਂ, ਸਾਰੇ ਅਰਥ ਸ਼ਾਸਤਰੀ ਜੋਲ ਸਾਹਿਬ ਤੋਂ ਲੈ ਕੇ ਪ੍ਰੋਫੈਸਰ ਸੁੱਚਾ ਸਿੰਘ ਗਿੱਲ ਤੋਂ ਲੈ ਕੇ ਪ੍ਰੋਫੈਸਰ RS ਘੁੰਮਣ ਤੋਂ ਲੈ ਕੇ ਪ੍ਰੋਫੈਸਰ ਗਿਆਨ ਸਿੰਘ ਤੋਂ ਲੈ ਕੇ ਜਿਹੜਾ ਵੀ ਅਰਥ ਸ਼ਾਸਤਰੀ ਹੈ ਉਹ ਤਾਂ ਬਹੁਤ ਹੀ ਅਲਾਰਮ ਕ੍ਰੀਏਟ ਕਰ ਰਹੇ ਨੇ ਬੜੀ ਦੇਰ ਦੇ। ਔਰ ਉਹ ਕਹਿ ਰਹੇ ਨੇ ਕਿ ਭਾਈ ਕਰਜ਼ਾ ਜਿਹੜਾ ਲਿਆ ਜਾਂਦਾ ਹੁੰਦਾ ਆਮ ਤੌਰ 'ਤੇ ਉਹ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਲਈ ਜਾਂ ਫਿਰ ਜਿਹੜੀਆਂ ਅਸੈਂਸ਼ਲ ਫੈਸਿਲਿਟੀਜ਼ ਬਿਲਡ ਕਰਨ ਦੇ ਲਈ ਹੈ। ਕੁਛ ਥਾਵਾਂ ਦੇ ਉੱਪਰ ਅਸੀਂ ਉਹ ਵੈਲਫੇਅਰ ਦੇ ਲਈ ਕਰਦੇ ਹਾਂ, ਜਿਹੜੀਆਂ ਅਸੀਂ ਹੁਣ ਇਹ ਸਬਸਿਡੀਜ਼ ਦਾ ਕਲਚਰ ਚੱਲਿਆ ਹੋਇਆ ਹੈ, ਜਿਹੜਾ ਫ੍ਰੀ ਬੀਜ ਦਾ ਕਲਚਰ ਚੱਲਿਆ ਹੋਇਆ, ਜਿਹੜਾ ਅਸੀਂ ਲਾਰੇ ਗਰੰਟੀਆਂ, ਲਾਰੇ ਤਾਂ ਹੁਣ ਹਟ ਕੇ ਗਰੰਟੀਆਂ ਹੋ ਗਈਆਂ ਕਿ ਇੰਨੇ ਤੁਹਾਨੂੰ ਫ੍ਰੀ ਦੇ ਦਾਂਗੇ, ਉਹ ਫ੍ਰੀ ਕਿੱਥੋਂ ਆਉਣਾ ਹੁੰਦਾ, ਅਸਮਾਨ ਤੋਂ ਥੋੜੀ ਕੋਈ ਚੀਜ਼ ਉਤਰਦੀ ਹੈ। ਅੱਛਾ ਹੋ ਕੀ ਰਿਹਾ ਕਿ ਆਪ ਜਿਹੜੇ ਖਰਚੇ ਕਰ ਰਹੇ ਨੇ ਉਹ ਇੰਨੀ ਬੇਤਰੇਕੀ ਦੇ ਨਾਲ, ਮੇਰਾ ਖਿਆਲ ਇਹ ਹੈ ਕਿ 10 ਤੋਂ 15 ਗੁਣਾ ਤੋਂ ਵੀ ਵੱਧ ਐਡਵਰਟਾਈਜ਼ਮੈਂਟ ਦੇ ਉੱਪਰ ਖਰਚਾ ਹੈ। ਪਹਿਲੀਆਂ ਸਰਕਾਰਾਂ ਦਾ ਕੱਢ ਕੇ ਦੇਖ ਲਓ ਕਿੰਨਾ ਖਰਚਾ ਸੀਗਾ, ਉਨਾ ਹੀ ਉਸੇ ਤਰੀਕੇ ਦੇ ਨਾਲ ਸਿਕਿਉਰਿਟੀ ਤੇ। ਮਤਲਬ ਪਹਿਲਾਂ ਤਾਂ 2-3 ਮਹੀਨੇ ਤਾਂ ਇਸ ਗੱਲ ਤੇ ਸਰਕਾਰ ਲੱਗੀ ਰਹੀ ਵੀ ਸਿਕਿਉਰਿਟੀਆਂ ਅਸੀਂ ਦੂਜਿਆਂ ਦੀਆਂ ਵਿਦਡਰੋਅ ਕਰ ਲਈਏ, ਅਸੀਂ VIP ਕਲਚਰ ਤੇ ਹਮਲੇ ਕਰ ਰਹੇ ਹਾਂ ਆਪਣਾ। ਮਤਲਬ ਵੱਡੇ ਉਹਨਾਂ ਤੋਂ ਕਿਤੇ ਵੱਡੇ VIP ਹੋ ਗਏ, ਮਤਲਬ ਤੁਸੀਂ ਕੰਪੈਰੀਜ਼ਨ 'ਚ ਕਰਕੇ ਦੇਖ ਲਓ ਕਿ ਕਿੰਨੀ ਸਿਕਿਉਰਿਟੀ ਸੀ ਐਵੇਂ ਦੀ ਪਹਿਲਾਂ ਸੀ ਹੁਣ ਕਿੰਨੀ, ਉਹਦੇ ਰਿਸ਼ਤੇਦਾਰਾਂ ਦੀ ਕਿੰਨੀ ਸੀ ਹੁਣ ਕਿੰਨੀ ਹੈ। ਫਿਰ ਅਸੀਂ ਇੱਕ ਦਿੱਲੀ ਵਾਲਾ ਹੋਰ ਬੋਝ ਲੱਦ ਲਿਆ ਆਪਣੇ ਉੱਪਰ, ਉਹਨਾਂ ਨੇ ਜਿੱਥੇ ਕਿਤੇ ਵੀ ਜਾਣਾ ਮਾੜਾ ਮੋਟਾ ਤਾਂ ਜਹਾਜ਼ ਸਾਡਾ ਜਾਣਾ, ਤੇਲ ਸਾਡਾ ਪੈਣਾ, ਨਾਲ ਚਲੋ ਕੱਲਾ ਪਾਇਲਟ ਚਲੇ ਜਾਵੇ ਤਾਂ ਹੋਰ ਗੱਲ ਹੈ, CM ਸਾਡੇ ਨੇ ਨਾਲ ਜਾਣਾ ਸਕੂਟ ਮਾਰਨ ਦੇ ਲਈ। ਮਤਲਬ ਇਹ ਤਾਂ ਬਿਲਕੁਲ ਬਸਤੀਵਾਦੀ ਕਿਸਮ ਦੀ ਗੌਰਮੈਂਟ ਹੈ, ਜਿਵੇਂ ਅੰਗਰੇਜ਼ ਲੁੱਟ ਕੇ ਲੈ ਜਾ ਰਹੇ ਸੀ, ਐਗਜੈਕਟਲੀ ਉਹੀ ਪੋਜੀਸ਼ਨ ਹੋ ਰਹੀ। ਸਾਰੇ ਖਰਚੇ ਨੋਨ ਮਤਲਬ ਪ੍ਰੋਡਕਟਿਵ ਨੇ, ਪਰ ਜਿਹਨਾਂ ਚੋਂ ਕੁਛ ਨਹੀਂ ਨਿਕਲਣਾ। ਪ੍ਰੋਡਕਟਿਵ ਖਰਚਾ ਇਹ ਹੁੰਦਾ ਕਿ ਅਸੀਂ ਭਾਈ 10 ਪੈਸੇ ਲਾਏ, ਇਹਦੇ ਚੋਂ 15-20 ਪੈਸੇ ਵਾਪਸ ਵੀ ਆਉਣਗੇ। ਤੁਸੀਂ ਬੇਸਿਕ ਚੀਜ਼ਾਂ ਤੇ, ਬੇਸਿਕ ਪ੍ਰੋਡਕਸ਼ਨ ਤੇ ਜਦੋਂ ਖਰਚਾ ਕਰਦੇ ਹੋ, ਇਨਫਰਾਸਟ੍ਰਕਚਰ ਤੇ ਕਰਦੇ ਹੋ, ਉਹਦੇ ਚੋਂ ਚਾਂਸ ਹੁੰਦੇ ਨੇ। ਉਦਾਂ ਤੇ ਤਾਂ ਕੋਈ ਡਿਵੈਲਪਮੈਂਟ ਹੋ ਹੀ ਨਹੀਂ ਰਹੀ, ਡਿਵੈਲਪਮੈਂਟ ਜਿਹੜੀ ਹੋ ਰਹੀ ਹੈ ਉਹ ਸਿਰਫ ਦਿਖਾਵਾ ਹੋ ਰਹੀ, ਤੇ ਉਹ ਸ਼ਾਮ ਨੂੰ ਮਤਲਬ ਬੰਦੇ ਤਾੜੀਆਂ ਮਾਰ ਕੇ ਬੱਸਾਂ ਵਜਾ ਕੇ ਰੈਲੀਆਂ ਕਰਕੇ ਫਲੈਕਸਾਂ ਫਟਦੀਆਂ ਫਿਰਦੀਆਂ ਰਹਿੰਦੀਆਂ ਨੇ। ਮਤਲਬ ਇਹ ਜਿਹੜਾ ਇੰਨਾ ਇੰਨਾ ਕੱਪੜਾ ਲੱਦਿਆ ਹੋਇਆ ਸੜਕਾਂ ਦੇ ਉੱਪਰ ਫੋਟੋਆਂ ਲਾ ਕੇ ਲੀਡਰਾਂ ਦੀਆਂ, ਮੈਨੂੰ ਦੱਸੋ ਇਹ ਕਿੱਧਰੋਂ ਪ੍ਰੋਡਕਸ਼ਨ ਕੀ ਨਿਕਲੂਗਾ ਜੀ, ਇਹਦੇ ਚੋਂ ਕਿਹੜਾ ਮੁਨਾਫਾ ਹੋਊਗਾ।
ਤੁਸੀਂ ਬੱਚਿਆਂ ਦੀ ਸਿਹਤ ਤੇ ਖਰਚਾ ਕਰ ਰਹੇ ਹੋ, ਉਹਨਾਂ ਦੀ ਐਜੂਕੇਸ਼ਨ ਤੇ ਕਰ ਰਹੇ ਹੋ, ਤੁਸੀਂ ਫਸਲਾਂ ਤੇ ਖਰਚਾ ਕਰ ਰਹੇ ਹੋ, ਕਿਸਾਨਾਂ ਤੇ ਕਰ ਰਹੇ ਹੋ, ਕਿਸਾਨਾਂ ਨੂੰ ਹੋਰ ਪ੍ਰੋਡਿਊਸ ਕਰਨ ਦੀ ਫੈਸਿਲਿਟੀ ਕਰਦੇ ਰਹੇ ਦੇ ਰਹੇ ਹੋ, ਤੁਸੀਂ ਐਗਰੀਕਲਚਰ ਯੂਨੀਵਰਸਿਟੀ ਤੇ ਕਰ ਰਹੇ ਹੋ, ਰਿਸਰਚ ਤੇ ਖਰਚਾ ਕਰ ਰਹੇ ਹੋ, ਤਾਂ ਸਮਝ ਆਉਂਦੀ ਹੈ ਗੱਲ ਇਹ ਖਰਚਾ ਕਿੱਥੇ ਹੋ ਰਿਹਾ। ਤੁਸੀਂ ਦੇਖੋ ਨਾ ਕੁਛ ਕੁ ਚੰਦ ਕੁ ਲੀਡਰਾਂ ਦੇ ਸਿਰਫ ਸਵਾਦ ਪੂਰੇ ਕਰਨ ਦੇ ਲਈ, ਬਿਲਕੁਲ ਸਿਰਫ ਡਾਕਾ ਵਜਾਉਣ ਦੇ ਲਈ, ਬਿਲਕੁਲ ਪਰ 47% ਤੁਸੀਂ ਦੇਖੋ ਨਾ 50% ਤੋਂ ਕਿੰਨਾ, 3% ਹੀ ਘੱਟ ਰਹਿ ਗਿਆ ਨਾ। ਬਿਲਕੁਲ, ਪਾਲਿਸੀ ਕੋਈ ਨਹੀਂ ਬਣਾਈ ਜਾ ਰਹੀ, ਪਾਲਿਸੀ ਕੋਈ ਨਹੀਂ ਬਣਾਈ ਜਾ ਰਹੀ, ਪੈਸਾ ਕਿੱਥੋਂ ਆਊਗਾ ਇਹ ਵੀ ਨਹੀਂ ਦੱਸਿਆ ਜਾ ਰਿਹਾ, ਕਰਜ਼ਾ ਹੀ ਲਿਆ ਜਾ ਰਿਹਾ। ਨਹੀਂ, ਮੌਜਾਂ ਜੀ ਐਸ਼ਾਂ ਕਰੀਆਂ ਜਾ ਰਹੀਆਂ ਨੇ, ਮੌਜਾਂ ਉਡਾਈਆਂ ਜਾ ਰਹੀਆਂ ਨੇ, ਤੇ ਸਿਰਫ ਇਹ ਵੀ ਲੋਕਾਂ ਨੂੰ ਚੁੰਚਣਾ ਵਜਾ ਕੇ ਇਹ ਕਰਿਆ ਜਾ ਰਿਹਾ ਵੀ ਤੁਹਾਡੇ ਲਈ ਕਰ ਰਹੇ ਹਾਂ ਸਾਰਾ, ਬਸ ਇੰਨੀ ਕੀ ਗੱਲ ਹੈ। ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਉੱਧਰ ਦੂਜੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਅਰਵਿੰਦ ਕੇਜਰੀਵਾਲ ਜਿਹੜੇ ਆ, ਮੈਂ ਉਹੀ ਗੱਲ ਕਰਨ ਲੱਗਿਆ ਸੀ ਜਿਵੇਂ ਹੁਣ ਦੀ ਗੱਲ ਆ ਪਾਲਿਸੀ ਦੀ। ਅਰਵਿੰਦ ਕੇਜਰੀਵਾਲ ਕਹਿੰਦੇ ਸੀਗੇ ਕਿ ਮੈਂ ਰੇਤੇ ਦੇ ਵਿੱਚੋਂ ਭਾਈ 20,000 ਕਰੋੜ ਰੁਪਈਆ ਸਾਲ ਦਾ ਕੱਢ ਦੂੰਗਾ। ਉੱਧਰ ਨਵਜੋਤ ਸਿੰਘ ਸਿੱਧੂ ਕਹਿੰਦੇ ਸੀਗੇ ਕਿ ਭਾਈ ਜਿਹੜਾ ਇਹ 200 ਹੀ ਕੱਢ ਕੇ ਦਿਖਾ ਦੇਵੇ, 150 ਦੇ ਕਰੀਬ ਜਿਹੜਾ ਉਹ ਇਹਨਾਂ ਨੇ ਕੱਢਿਆ, ਕਿੱਥੇ 20,000 ਕਿੱਥੇ 150 ਦੇ ਕਰੀਬ ਪੈਸਾ ਇਹਨਾਂ ਤੋਂ ਜਿਹੜਾ ਉਹ ਆਇਆ ਨਹੀਂ। ਅਤੇ ਦੂਜੇ ਪਾਸੇ ਨਜਾਇਜ਼ ਮਾਈਨਿੰਗ 'ਤੇ ਹੁਣ ਹਾਈ ਕੋਰਟ ਵੀ ਸਖਤ ਹੋ ਗਿਆ, ਉਹਨਾਂ ਨੇ ਰੋਪੜ ਦੇ SSP ਤਹਿਸੀਲਦਾਰ ਅਤੇ ਐਕਸੀਅਨ ਨੂੰ ਰਿਕਾਰਡ ਦੇ ਸਮੇਤ ਤਲਬ ਕਰ ਲਿਆ। ਨਾਲ ਉਹਨਾਂ ਨੇ ਇਹ ਵੀ ਗੱਲ ਕਹਿਤੀ, ਕਹਿੰਦੇ ਕਿ ਜ਼ਿਲ੍ਹੇ ਦੀਆਂ 14 FIR ਦੇ ਮਾਮਲੇ 'ਚ ਜੇਕਰ ਕੁਛ ਸਪਸ਼ਟ ਨਾ ਹੋਇਆ ਤਾਂ ਜਾਂਚ CBI ਨੂੰ ਸੌਂਪੀ ਜਾਏਗੀ। ਉਹਨਾਂ ਨੇ ਇਹ ਵੀ ਗੱਲ ਕਹਿਤੀ ਹੈ, ਇਹ ਜਨੀ ਇਹ ਜਿਹੜੀ ਵੱਡੇ ਵੱਡੇ ਦਮ ਗਜੇ, ਅਸੀਂ ਨਜਾਇਜ਼ ਮਾਈਨਿੰਗ ਖਤਮ ਕਰਤੀ, ਅਸੀਂ ਜਿਹੜੀਆਂ ਪਾਈਪਲਾਈਨ ਲੀਕ ਜਿਹੜੀਆਂ ਬੰਦ ਕਰਤੀਆਂ, ਫਲਾਨਾ ਕਰਤਾ, ਢਮਕਾਨਾ ਕਰਤਾ, ਉਹ ਹੁਣ ਹਾਈ ਕੋਰਟ ਨੇ ਸਾਰਾ ਕੁਛ ਉਜਾਗਰ ਕਰਕੇ ਰੱਖ ਦਿੱਤਾ। ਦੇਖੋ ਜੀ, ਆਪਾਂ ਨੇ ਦੇਖੇ ਨੇ ਡਰਾਮੇਬਾਜ਼ੀਆਂ ਲੁਧਿਆਣੇ ਦੇ ਵਿੱਚ ਜਾਂ ਹੋਰ ਥਾਵਾਂ ਤੇ, ਕਿ ਟਰਾਲੀਆਂ ਜੀ ਲਿਜਾ ਰਹੇ ਨੇ ਲੋਕ ਆ ਕੇ ਜੀ, ਆਪਣਾ ਆਰਾਮ ਨਾਲ ਰੇਤਾ ਲੈ ਜਾਓ, ਅਸੀਂ ਸਰਕਾਰੀ ਡਿਪੂ ਖੋਲਦੇ ਨੇ ਰੇਤੇ ਦੇ। ਬੇਸਿਕਲੀ ਜਿਹੜਾ ਮਾਫੀਆ ਹੈ ਸਾਡੇ, ਚਾਹੇ ਉਹ ਨਸ਼ੇ ਦਾ ਹੈ, ਚਾਹੇ ਰੇਤੇ ਦਾ ਹੈ, ਚਾਹੇ ਉਹ ਬਿਲਡਰ ਮਾਫੀਆ, ਐਜੂਕੇਸ਼ਨ ਮਾਫੀਆ, ਚਾਹੇ ਉਹ ਮਾਈਗ੍ਰੇਸ਼ਨ ਦਾ ਮਾਫੀਆ, ਕਿੰਨੇ ਹੀ ਨੇ, ਚਾਹੇ ਟਰਾਂਸਪੋਰਟ ਮਾਫੀਆ ਹੈ। ਮੈਨੂੰ ਕੋਈ ਸਿਆਣੇ ਬੰਦਿਆਂ ਨਾਲ ਜਦ ਤੁਸੀਂ ਕਿਸੇ ਨਾਲ ਗੱਲ ਕਰੋ, ਮੈਂ ਕਿਸੇ ਨੂੰ ਪੁੱਛਿਆ ਵੀ ਫਰਕ ਕੀ ਹੈ, ਪਹਿਲੀਆਂ ਸਰਕਾਰਾਂ ਵੀ ਮਾਫੀਆ ਮਤਲਬ ਗ੍ਰਸਤ ਸੀਗੀਆਂ, ਉਹਨਾਂ ਨੇ ਬਿਲ ਕਰੇ, ਕਿੰਨਾ ਕੁਛ ਪੰਜਾਬ ਨੇ ਭੁਗਤਿਆ, ਕਿੰਨੇ ਲੋਕ ਦੁਖੀ ਸੀ, ਤਾਂ ਇਹਨਾਂ ਨੂੰ ਲਿਆਂਦਾ ਵੀ ਉਹਨਾਂ ਨਾਲੋਂ ਕੀ ਫਰਕ ਹੈ। ਉਹ ਕਹਿੰਦੇ ਵੀ ਦੇਖੋ ਮਾਫੀਆ ਚਲਾਉਂਦੇ ਸੀ ਉਹ ਸਰਕਾਰਾਂ ਦੇ ਜਿਹੜੇ ਬੰਦੇ ਸੀਗੇ, ਮੰਨ ਲਓ ਕਿ ਜਿਹੜਾ ਟਰਾਂਸਪੋਰਟ ਮਿਨਿਸਟਰ ਹੈ ਉਹਦੀ ਆਪਣੀ ਟਰਾਂਸਪੋਰਟ ਹੈ, ਕਨਫਲਿਕਟ ਆਫ ਇੰਟਰਸਟ ਉੱਥੇ ਹੀ ਆ ਜਾਂਦਾ ਸੀ। ਉਹ ਕਹਿੰਦੇ ਵੀ ਉਹ ਯੂਜ਼ ਕਰਦੇ ਸੀ ਸਰਕਾਰੀ ਸਾਧਨਾਂ ਨੂੰ ਤੇ ਮਾਫੀਆ ਨੂੰ। ਮੈਂ ਕਿਹਾ ਫਿਰ ਇਹਨਾਂ ਦਾ ਕੀ ਫਰਕ ਪਿਆ? ਉਹ ਕਹਿੰਦੇ ਇਹਨਾਂ ਨੂੰ ਮਾਫੀਆ ਚਲਾ ਰਿਹਾ। ਐਕਚੁਅਲੀ ਹੋ ਕੀ ਰਿਹਾ ਗਰਾਊਂਡ ਲੈਵਲ ਦੇ ਉੱਪਰ, ਕਿ ਕੋਈ ਧੇਲੇ ਦਾ ਫਰਕ ਨਹੀਂ ਪਿਆ। ਉਹੀ ਲੋਕ ਜਿਹੜੇ ਲੁੱਟ ਸੁੱਟ ਕਰ ਰਹੇ ਸੀ, ਚਾਹੇ ਉਹ ਕੁਦਰਤੀ ਸਾਧਨਾਂ ਦੀ ਕਰ ਰਹੇ ਸੀ, ਚਾਹੇ ਮਨੁੱਖੀ ਸਾਧਨਾਂ ਦੀ ਕਰ ਰਹੇ ਸੀ, ਉਹਨਾਂ ਦੇ ਇਹ ਥੱਲੇ ਲੱਗ ਗਏ ਨੇ, ਸਰਕਾਰ ਚਲਾਉਣੀ ਨਹੀਂ ਆਉਂਦੀ। 14 FIR ਦਰਜ ਹੋ ਗਈਆਂ ਨੇ ਇੱਕ ਡਿਸਟ੍ਰਿਕਟ ਦੇ ਵਿੱਚ, ਪਰ ਕੋਈ ਕਾਰਵਾਈ ਨਹੀਂ, ਪੁਲਿਸ ਨੇ ਕਾਰਵਾਈ ਨਹੀਂ ਕਰੀ, ਸੰਬੰਧਿਤ ਅਫਸਰਾਂ ਨੇ ਕੋਈ ਕਾਰਵਾਈ ਨਹੀਂ ਕਰੀ, ਉਹ ਕਿਸੇ ਨੇ PIL ਪਾਈ, ਤਾਂ ਹਾਈ ਕੋਰਟ ਨੇ ਸਾਰੀਆਂ ਫਾਈਲਾਂ ਪੜ੍ਹ ਕੇ ਕਿਹਾ ਕਿ ਤੁਸੀਂ ਕਿਉਂ ਨਹੀਂ ਇਹਦੇ ਬਾਰੇ ਕੁਛ ਕੀਤਾ, ਇਨਫੋਰਮੇਸ਼ਨ ਤੱਕ ਨਹੀਂ ਦਿੱਤੀ ਤਹਿਸੀਲਦਾਰ ਨੇ ਪੁਲਿਸ ਨੂੰ, ਕਿਉਂਕਿ ਸਾਰੇ ਰਲੇ ਹੋਏ ਨੇ ਅਸਲ ਦੇ ਵਿੱਚ। ਇੱਥੋਂ ਤੱਕ ਕਿ ਹਾਈ ਕੋਰਟ ਨੇ ਤਾਂ ਇਹ ਕਹਿਤਾ ਕਿ ਅਗਨੀ ਪੇਸ਼ੀ ਤੇ SSP ਵੀ ਹਾਜ਼ਰ ਹੋਵੇ, ਜਿਹੜਾ ਸੰਬੰਧਿਤ ਇੰਚਾਰਜ ਹੈ ਮਾਈਨਿੰਗ ਦਾ ਉਹ ਵੀ ਹਾਜ਼ਰ ਹੋਵੇ, ਤਹਿਸੀਲਦਾਰ ਵੀ ਹਾਜ਼ਰ ਹੋਵੇ, ਰਿਕਾਰਡ ਵੀ ਲੈ ਕੇ ਆਉਣ, ਤੇ ਜੇ ਸਾਨੂੰ ਸੱਲੀ ਬਖਸ਼ ਨਹੀਂ ਜਵਾਬ ਦਿੰਦੇ ਤਾਂ ਅਸੀਂ CBI ਨੂੰ ਸੌਂਪ ਦਾਂਗੇ। ਬਿਲਕੁਲ, ਗਰਾਊਂਡ ਰਿਐਲਿਟੀ ਇਹ ਹੈ। ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਈਏ ਕਿ ਜੀ ਰੇਤਾ ਸਾਰਾ ਉਡਾ ਦਿੱਤਾ, ਉਹ ਰਘ ਚੱਡਾ ਜੀ ਹੱਥ 'ਚ ਰੇਤਾ ਫੜ ਕੇ ਉਹਾਂ ਕਹਿੰਦੇ ਹੁੰਦੇ ਸੀ ਇਸ ਰੇਤ ਕੋ ਬਚਾਏਂਗੇ। ਅੱਛਾ, ਜਿਹੜਾ ਇਹ ਕਹਿੰਦੇ ਸੀ ਵੀ 20,000 ਕਰੋੜ ਰੁਪਈਆ ਸਾਨੂੰ ਆ ਜਾਊਗਾ, ਇਹਦਾ ਮਤਲਬ ਆ ਰਿਹਾ 20,000 ਕਰੋੜ ਰੁਪਈਆ ਉਹ ਖਜ਼ਾਨੇ 'ਚ ਨਹੀਂ ਆ ਰਿਹਾ, ਕਿਸੇ ਹੋਰ ਖਜ਼ਾਨੇ 'ਚ ਜਾ ਰਿਹਾ। ਕੈਲਕੂਲੇਟ ਤਾਂ ਇਹਨਾਂ ਨੇ ਕਰਿਆ ਹੋਇਆ ਸੀ, ਉਹ ਸਰਕਾਰੀ ਖਜ਼ਾਨੇ ਦੀ ਬਜਾਏ ਪਹਿਲਾਂ ਦੂਜੀਆਂ ਪਾਰਟੀਆਂ ਦੇ ਖਜ਼ਾਨਿਆਂ 'ਚ ਜਾਂਦਾ ਸੀ, ਹੁਣ ਇਹਨਾਂ ਦੇ ਜਾਂਦਾ ਹੋਣਾ। ਉਹ ਤਾਂ ਫੰਡ ਲੈਂਦੇ ਹੀ ਹੋਣਗੇ, ਇਹਨੇ ਫ੍ਰੀ ਥੋੜ੍ਹਾ ਲੰਗਰ ਲਾਇਆ ਹੋਇਆ ਨੇਤੇ ਦਾ। ਬਿਲਕੁਲ, ਉਹੀ ਮਾਫੀਆ ਜਿਹੜਾ ਉਹਨਾਂ ਨੂੰ ਪੈਸੇ ਦਿੰਦਾ ਸੀ ਇਹਨਾਂ ਨੂੰ ਦੇਣ ਲੱਗ ਗਿਆ ਹੋਣਾ, ਇੰਨੀ ਕੀ ਗੱਲ ਹੈ ਸਮਝਣ ਵਾਲੀ। ਪਰ ਹਾਈ ਕੋਰਟ ਨੇ ਬਿਲਕੁਲ ਐਨ ਪਰਦਾ ਘੁੰਡ ਚੱਕਤਾ, ਉਹ ਸਾਹਮਣੇ ਹੈ ਸਾਰੀ ਦੁਨੀਆ ਦੇ। ਬਿਲਕੁਲ ਬਿਲਕੁਲ, ਚਲੋ ਅਗਲੀ ਖਬਰ ਡਾਕਟਰ ਸਾਹਿਬ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਕਹਿੰਦੇ ਕਿ ਹੁਣ 5ਵੀਂ, 8ਵੀਂ, 10ਵੀਂ ਅਤੇ 12ਵੀਂ ਦੇ ਸਰਟੀਫਿਕੇਟ ਦੇ ਵਾਸਤੇ ਕਹਿੰਦੇ ਸਰਕਾਰ ਨੇ 200 ਤੋਂ 250 ਦੀ ਜਿਹੜੀ ਫੀਸ ਰੱਖਤੀ ਹੈ। ਉੱਧਰ ਕਹਿੰਦੇ ਸਿੱਖਿਆ ਦੇ ਅਧਿਕਾਰ ਐਕਟ 2009 ਦੇ ਤਹਿਤ 6 ਤੋਂ 14 ਸਾਲ ਤੱਕ ਦੇ ਬੱਚਿਆਂ ਦੀ ਜਿਹੜੀ ਸਿੱਖਿਆ ਬਿਲਕੁਲ ਮੁਫਤ ਹੈ। ਇਹ ਵੀ ਨਵੀਂ ਸਿੱਖਿਆ ਦੀ ਗੱਲ ਕਰਦੇ ਆ, ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਅਤੇ ਇਹ ਸਰਟੀਫਿਕੇਟ ਵਸੂਲਣ ਦੇ ਵੀ ਜਿਹੜੇ ਉਹ ਪੈਸੇ ਲਈ ਜਾਂਦੇ ਆ, ਕਿਵੇਂ ਦੇਖਦੇ ਹੋ? ਗੱਲ ਇਹ ਹੈ ਵੀ ਉਹ ਤੁਸੀਂ ਉਹਨਾਂ ਦਾ ਬਿਆਨ ਪੜ੍ਹੋ ਜਿਹੜੇ ਮੈਡਮ ਲਾਏ ਨੇ ਇਹਨਾਂ ਨੇ ਦਿੱਲੀ ਤੋਂ ਲਿਆ ਕੇ, ਐਜੂਕੇਸ਼ਨ ਬੋਰਡ ਦੇ ਚੇਅਰਮੈਨ,
ਉਹ ਕਹਿੰਦੇ ਜੀ ਬੜੇ ਸਾਲਾਂ ਤੋਂ ਵਧਾਈ ਨਹੀਂ ਸੀ ਫੀਸ, ਇਸ ਕਰਕੇ ਵਧਾ ਰਹੇ ਹਾਂ। ਮਤਲਬ ਸੰਗ ਸ਼ਰਮ ਕੋਈ ਹੈ ਹੀ ਨਹੀਂ। ਇੱਕ ਪਾਸੇ ਤਾਂ ਤੁਸੀਂ ਫੜਾ ਮਾਰ ਰਹੇ ਹੋ ਦਿੱਲੀ ਮਾਡਲ ਦੀ, ਦੂਜੇ ਪਾਸੇ ਤੁਸੀਂ ਫ੍ਰੀ ਐਜੂਕੇਸ਼ਨ ਦੀ ਗੱਲ ਕਰ ਰਹੇ ਹੋ। ਘੱਟੋ ਘੱਟ ਜਿਹੜੀਆਂ ਐਕਟ ਦੀਆਂ ਪ੍ਰੋਵੀਜ਼ਨਸ ਨੇ ਉਹਨਾਂ ਦੀ ਤਾਂ ਸ਼ਰਮ ਕਰ ਲਓ। 14ਵੀਂ ਤੱਕ ਤਾਂ ਐਕਟ ਹੀ ਕਹਿ ਰਿਹਾ ਕਿ ਫ੍ਰੀ ਫ੍ਰੀ ਐਜੂਕੇਸ਼ਨ ਦੇਣੀ ਹੈ ਭਾਈ, ਤੇ ਸਰਟੀਫਿਕੇਟ ਦੇ ਤੁਸੀਂ ਪੈਸੇ ਲੈ ਰਹੇ ਹੋ। ਕਹਿੰਦੇ ਜੀ ਅਸੀਂ ਪਹਿਲਾਂ ਸਰਟੀਫਿਕੇਟ ਪਤਾ ਦਿੰਦੇ ਹੀ ਨਹੀਂ ਸੀ, ਹੁਣ ਤੁਸੀਂ ਦੇਣ ਲੱਗੇ। ਮਤਲਬ ਐਵੇਂ ਹੀ ਖਮਖ ਦੀਆਂ ਗੱਲਾਂ ਨੇ, ਥੱਲੇ ਵੀ ਦੁਆਲਾ ਨਿਕਲਿਆ ਹੋਇਆ। ਲੱਭਦੇ ਨੇ ਸਾਧਨ ਕਿ ਕਿੱਥੋਂ ਕੋਈ ਚਾਰ ਪੈਸੇ ਬਣ ਜਾਣ, ਪਰ ਉਹਦੇ 'ਚ ਇਹ ਹੈ ਕਿ ਉਹ ਜਿਸ ਤਰ੍ਹਾਂ ਪ੍ਰਪੋਜ਼ਲ ਚਲੀ ਜਾਂਦੀ ਹੈ ਸੁੱਤੀ ਪਈ ਗੌਰਮੈਂਟ ਹੈ, ਬਿਲਕੁਲ ਨਾ ਕੋਈ ਐਕਟ ਪੜ੍ਹਦਾ ਨਾ ਕੋਈ ਫੈਸਲੇ ਪੜ੍ਹਦਾ। ਉਹ ਮਤਲਬ ਪਹਿਲਾਂ ਪੰਚਾਇਤਾਂ ਦੀਆਂ ਜ਼ਮੀਨਾਂ, ਹੁਣ ਦੇਖੋ ਕਿੱਥੇ ਚਲੀਆਂ ਗਈਆਂ ਜੀ ਉਹ ਜ਼ਮੀਨਾਂ ਜਿਹੜੀਆਂ ਇੰਨੀਆਂ ਛਡਾਈਆਂ ਸੀ, ਇੱਦਾਂ ਹੀ ਪੰਚਾਇਤਾਂ ਭੰਗ ਕਰਤੀਆਂ ਸੀ। ਫਿਰ ਉਹ ਭੰਗ ਕਰਨ ਦੇ ਚੱਕਰ ਦੇ ਵਿੱਚ ਕੋਰਟ ਦੇ ਵਿੱਚ ਚਲੇ ਗਏ, ਫਿਰ ਜ਼ਿਲ੍ਹਾ ਪ੍ਰੀਸ਼ਦਾਂ ਆ ਗਈਆਂ ਉਹ ਤੋਂ ਬਾਅਦ ਵੀ, ਤੇ ਫਿਰ ਉਹ ਵਾਪਸ। ਮਤਲਬ ਸਰਕਾਰ ਦਾ ਬੇਸਿਕਲੀ, ਮੈਂ ਹੀ ਅਕਸਰ ਕਹਿੰਦਾ ਹੁੰਦਾ ਵੀ ਰਾਈਟ ਹੈਂਡ ਡਜ਼ ਨਾਟ ਨੋ ਵਟ ਲੈਫਟ ਇਜ਼ ਡੂਇੰਗ। ਹੁਣ ਹਾਲਤ ਇਹ ਹੋ ਗਈ ਹੈ ਵੀ ਦੋਨਾਂ ਹੱਥਾਂ ਨੂੰ ਨਹੀਂ ਪਤਾ, ਇਹ ਨਹੀਂ ਕਿ ਖੱਬਾ ਕੀ ਕਰ ਰਿਹਾ ਸੱਜੇ ਨੂੰ ਨਹੀਂ ਪਤਾ, ਨਾ ਨਾ ਸੱਜੇ ਨੂੰ ਪਤਾ ਨਾ ਖੱਬੇ ਨੂੰ ਪਤਾ, ਪੋਜੀਸ਼ਨ ਇਹ ਬਣੀ ਹੁੰਦੀ ਹੈ। ਬਿਲਕੁਲ ਬਿਲਕੁਲ। ਔਰ ਜਦੋਂ ਕਿਤੇ ਕੋਈ ਕੋਰਟ ਵਗੈਰਾ 'ਚ ਜਾਂ ਇੱਧਰ ਉੱਧਰ ਕੇਸ ਜਾਂਦਾ ਹੈ ਤਾਂ ਸਾਰਾ ਕੁਛ ਮੁੱਦਾ ਹੋ ਜਾਂਦਾ। ਹੁਣ ਦੇਖੋ ਮਤਲਬ 3 ਸਾਲਾਂ ਤੋਂ, ਕੱਲ ਹੀ ਆਪਾਂ ਪ੍ਰੋਗਰਾਮ ਡਿਸਕਸ ਕਰ ਰਹੇ ਸੀ ਕਿ ਪੰਜਾਬ ਫਸਟ ਆ ਰਿਹਾ, ਕੋਈ ਗੱਲ ਨਹੀਂ ਕਰ ਰਿਹਾ ਇਹਦੇ, ਨਾ ਐਜੂਕੇਸ਼ਨ ਦਾ ਕੋਈ ਅਫਸਰ ਨਾ ਕੋਈ ਮੰਤਰੀ, ਕਿਉਂਕਿ ਪਹਿਲਾਂ ਗੌਰਮੈਂਟ ਹੋਰ ਦੀ ਸੀ ਕਿਸੇ ਦੀ, ਉਹਨੂੰ ਚੰਗਾ ਅਸੀਂ ਕਹਿਣਾ ਨਹੀਂ, ਉਹਨੂੰ ਤਾਂ ਅਸੀਂ ਗਾਲਾਂ ਕੱਢਣੀਆਂ ਨੇ। ਮਤਲਬ ਤੁਸੀਂ ਗਰਾਊਂਡ ਲੈਵਲ ਦੇ ਉੱਪਰ ਜੋ ਕੁਛ ਹੋਰ ਹੈ ਬੇਸਿਕਲੀ, ਉਹ ਇਹ ਹੈ ਕਿ ਸਰਕਾਰ ਨਾਉਣ ਦੀ ਕੋਈ ਚੀਜ਼ ਹੈ ਨਹੀਂ, ਅਫਸਰ ਮਨਮਾਨੀ ਕਰ ਰਹੇ ਨੇ, ਮਾਫੀਆ ਵਾਲੇ ਲੋਕ ਉਹਨਾਂ ਨਾਲ ਰਲ ਕੇ ਮਨਮਾਨੀ ਕਰ ਰਹੇ ਨੇ, ਸਿਰਫ ਸਰਕਾਰ ਇਹ ਹੈ ਕਿ ਉਹਨੂੰ ਢੱਕਣ ਖਾਤਰ, ਜਿਵੇਂ ਘਰ ਨੂੰ ਅੱਗ ਲੱਗੀ ਹੋਵੇ ਤੁਸੀਂ ਬਾਹਰ ਢੋਲ ਵਜਾਉਣ ਲੱਗ ਜਾਓ, ਭੰਗੜਾ ਪਾਉਣ ਲੱਗ ਜਾਓ, ਵੀ ਕਿਆ ਬਾਤ ਹੈ, ਕਿਆ ਜਸ਼ਨ ਹੋ ਰਿਹਾ, ਉੱਦਾਂ ਦੀ ਗੱਲ। ਬਹੁਤ ਹੀ ਦੁਖਦਾਈ ਹਾਲਤ ਹੈ। ਮਤਲਬ ਮਾੜੀ ਹਾਲਤ ਤਾਂ ਪੰਜਾਬ ਦੀ 80ਵਿਆਂ ਤੋਂ ਚੱਲੀ ਹੋਈ ਹੈ, ਪਰ ਇਹ ਤਾਂ ਹੁਣ ਹੱਦ ਹੀ ਹੁੰਦੀ ਜਾ ਰਹੀ ਹੈ ਕਿ ਤੁਸੀਂ ਮਤਲਬ ਆਪਣੀ ਤਬਾਹੀ ਦੇ ਵੀ ਜਸ਼ਨ ਮਨਾ ਰਹੇ ਹੋ। ਬਿਲਕੁਲ। ਹੁਣ ਕੱਲ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਰਹੇ ਸੀ, ਉੱਥੇ ਨਹੀਂ ਦੱਸਿਆ ਵੀ ਅਸੀਂ ਫੀਸਾਂ ਲਾ ਰਹੇ ਹਾਂ। ਉਹ ਤਾਂ ਚਲੋ ਇਹਨਾਂ ਦੇ MLA ਨੇ ਖੈਰ ਉਹਦਾ ਪਰਦਾ ਚੱਕਤਾ ਵੀ ਕੀ ਤੁਸੀਂ ਉੱਥੇ ਕੀ ਪਖੰਡ ਕੀਤਾ, ਕਰੋੜਾਂ ਰੁਪਇਆ ਖਰਚ ਰਹੇ ਨੇ ਇਹਨਾਂ ਚੀਜ਼ਾਂ ਦੇ। ਪਰ ਉਹ ਇੱਦਾਂ ਬੱਚਿਆਂ ਦੀਆਂ ਜੇਬਾਂ ਕੱਟ ਕੇ ਲਿਆਉਣਾ, ਉਹ 200 ਰੁਪਏ ਦਾ ਸਰਟੀਫਿਕੇਟ, ਕੋਈ 250 ਦਾ ਸਰਟੀਫਿਕੇਟ। ਪਰ ਇਹ ਵੀ ਦੇਖੋ ਹੁਣ ਤਾਂ ਅਰਦਾਸਾਂ ਕਰਨ ਨੂੰ ਨਹੀਂ ਜੀ ਕਰਦਾ, ਪਹਿਲਾਂ ਅਰਦਾਸ ਕਰੀ ਦੀ ਸੀ ਆਪਾਂ ਪ੍ਰੋਗਰਾਮ ਦੇ, ਪਰਮਾਤਮਾ ਇਹਨਾਂ ਨੂੰ ਸੰਗਤ ਬਖਸ਼ੇ, ਹੁਣ ਤਾਂ ਲੱਗਦਾ ਵੀ ਨਾ ਹੀ ਬਖਸ਼ੇ। ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਸਾਡਾ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਹੈ ਫਿਰ। ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ 'ਚ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।